हाँ जी गाइस सत श्री अकाल, की हाल चाल, ठीक ठाक सारे। इन्ना क जबरदस्त मीह पै गया हटिया ने यार, ते मौसम इन्ना ठंडा हो गया, ते यार तुहानू पता है कि जदों मौसम ठंडा हो जाए ते फिर घर किथे रह जांदा बंदा, घुम्मण फिरे निकल जाए बाहर। वेलकम बैक टू चैनल गाइस, आई होप यू सेकंड हो। सो जिवें कि तुहानू सारिआं नूं पता लग गया होगा पिछले व्लॉगां तों कि KTM असीं अपना सेल कर दित्ता होया जी। नथिंग इज परमानेंट यार, देखो जिहड़ी चीज़ घर पई पई खराब हो रही आ उहनू बाय बाय कर देना ही ठीक होंदा वा। जिवें कि आपां अपने सोनी वाले कैमरे नूं बाय बाय करता ही, गोबरो आ गया जिहड़ा कि हुण बहुत कम आ रहा, तुसीं व्लॉगां भी देखदे हो, गोबरो दे काफ़ी शूट करीदा वा। तो हुण KTM भी यार पिछले 5-6 महीनों तो इदां ही घर लगा ही, बहुत घट चलता ही यार। ईवन कि सिटी के भी आप ज़्यादा एक्टिवा तुसीं वेखदे व्लॉगां विच, एक्टिवा घूमीदा ही, गड्डी ते घूमीदा ही। सो KTM बहुत रेयरली चलता ही, तां करके KTM बेचता होया। तो हुण KTM नूं बाय बाय करके असीं बुलट नूं वेलकम करना वा, क्योंकि बुलेट तो यार डेली चल सकता। बुलेट तो दो जने भी बह सकते पर KTM के दो जने बहुत मुश्किल बन, जो पिछले बंदा बिना होंगे ही ना वह ला लो कि कहीं भी एक्टिवा नहीं कर होंगी ज घर लाए गए होंगे तो बुलेट तो चल ही सकता, गड्डी से ज्यादा नहीं दिल करता, हाले बुलेट की गलबात ही हो रहा यार, डेली चल सकता वा। सो ता करके बुलेट च KTM वाले पैसे इनवैसट कर रहे हैं। जो बुलेट जी ये है साहिल भाई का, जो आप पेंट कराया ही, यह है वा 12 मॉडल यार। मैंने ना आ टैंकी वाला चाहिए बुलेट, क्योंकि आ टैंकी सोहनी लगती है, छोटी टैंकी वाला, पर आई थिंक 14-15 तो बाद आ टैंकी बंद हो गई ही, फिर उस बार बड़ी टैंकी वाला हो लग पाया ही। पर यह बुलेट की जो वाई बना यार ये लग गई है, जोड़ा आप सही करवाया ही, सैकंड हैंड लभना पैना। स्टैंडर्ड ही पहला मैं सोचा क्लासिक लवेंगे, जो क्लासिक लिया तो फिर जो आर्मी कलर नहीं होता यार, थोड़ा मिलिट्री कलर, बाकी जाके देखते हैं यार। शायद बुकिंग भी पाई ज्यादा होनी, 3-4 महीने बुकिंग होनी, पर नवी च यार काफ़ी कुछ चेंज कर दिता हो, नहीं तो सैकेंड हैंड तो फिर आप आहो सैकेंड हैंड तो फिर एक मिल रहा यार। अज पता नहीं अंबरसर च कारा जाम लगा जी, फ्लाईओवर तो थले बस स्टैंड लग गए, सारे रस्ते बंद किए हैं, तो इधर भी काफ़ी जाम आ, स्टेशन थानी जाना ही पर रंजीत एवेन्यू फस गई जाम च, देख लो हाले आ स्टेशन वाले फ्लाईओवर के उपर ही हैं। बुलेट तो आए नहीं यार, बुलेट लैन वास्ते बुलेट से, पर मौसम का कुछ पता नहीं यार, मीह भी आ सकता ही। 2 बजे दोपहर के तो एवं लग रहा कि शाम पै गई हुई, शाम के 6-7 बज गए हुए, इदा मौसम हो जड़े कहें ना कि दिल्ली का ट्रैफिक, दिल्ली ट्रैफिक, अंबरसर ट्रैफिक देख लो, बस अं वो इलाके जाने नहीं, इतने ट्रैफिक हूँ बस स्टैंड वाला जो चौंक है ना चुराया हुसैनपुर तो अगे बस स्टैंड तक, उत्थे तो यार तीन गड्डी लाए चलते जाओ, उसे एक घंटा लगने रहना ट्रैफिक फसे रहना, बस ये कि लोकल सू ज्यादा पता वा कि किड़े रस्ते ट्रैफिक ने किड़े च नहीं, स्टेशन देखो भी ज्यादा भीड़ होनी है उधर, कुंदन ढाबे सानी कर देने ना सरगड़ा हो सानी, ओ भाजी की करन दे उथे, ओ उथे चल के टेंपो दा नहीं नहीं शायद वो महकमे वाले बंदे ने भाई, इधरों कड्डो यार, इधरों आन दो सीधा ही, वे लो फिर, हां हां जान दो, नहीं नहीं जान दो कोई गल नहीं, वापस मुड़ रही ने जिहड़ियां ये मेट्रो स्टेशन वाली, ओ देखो भाजी होनी गए वापस, मेट्रो बस वाली लाइन दे विच गड्डियां आ गई ने हुण, बस वाला बस सारियां गड्डियां भाई पिछे करवाउणगे वेखियो, हां उन्होंने नहीं पिछे जाना, बस नहीं पिछे जाऊगी यार, उन्होंने रूट है वो, ये गलत आ रहे ना, पिछे भी आ गई बस, देखो ना पिछे जान जोगी ना, फोल्डेबल बुलेट रखना गड्डी डिक्की च, स्पेशल जाके गल करके रॉयल एनफील्ड वाले ने जाके नहीं यार, इस करके बुलेट लेना कि चलो जो पता कि ट्रैफिक ट्रूफिक हो बंदा बुलेट ले लेना,
ਐਕਟੀਵਾ ਤੇ ਘੁੰਮਣਾ ਯਾਰ ਥੋੜਾ। ਐਕਟੀਵਾ ਤੇ ਆਪਾਂ ਆਪਣੇ ਇਲਾਕੇ ਚ ਘੁੰਮ ਸਕਦੇ ਆ, ਜਿਹੜਾ ਦੂਰ ਨਹੀਂ ਆ ਸਕਦੇ, ਪਰ ਬੁਲਟ ਤੇ ਤਾਂ ਐਦਾਂ ਘੁੰਮ ਹੀ ਸਕਦੇ ਆ। ਰਣਜੀਤ ਐਵਨਿਊ ਥੋੜਾ ਵਧੀਆ ਲੱਗਾ ਯਾਰ, ਫਿਰ ਉੱਥੇ ਐਕਟੀਵਾ ਤੇ ਥੋੜਾ ਚੰਗਾ ਨਹੀਂ ਲੱਗਦਾ, ਬਾਕੀ ਕੋਈ ਚੱਕਰ ਨਹੀਂ। ਐਕਟੀਵਾ ਤੇ ਵੀ ਬੜਾ ਘੁੰਮੇ, ਬਹੁਤ ਘੁੰਮੇ ਐਕਟੀਵਾ ਤੇ ਵੀ, ਬਾਕੀ ਬੁਲਟ ਇਸ ਲਈ, ਬੁਲਟ ਨਾਲ ਥੋੜੀ ਟੋਰਚਰ ਬਣ ਜਾਂਦੀ ਯਾਰ, ਟੋਰਚਰ ਵੀ ਜ਼ਰੂਰੀ ਆ। ਹੁਣ ਬੱਸਾਂ ਕਿੱਧਰ ਨਿਕਲਣਗੀਆਂ ਅਤੇ ਇਹ ਕਿੱਧਰ ਨਿਕਲਣਗੇ ਆ ਵੇਖਿਓ। ਲੋਕੀ ਆਪਣੇ ਆਪ ਨੂੰ ਆਪੇ ਲੇਟ ਕਰਾਉਂਦੇ ਅਤੇ ਹੋਰ ਕੀ, ਨਾਲ ਦੂਜਿਆਂ ਨੂੰ ਵੀ। ਉਹ ਦੇਖ ਲਓ ਉੱਥੇ ਕਿੰਨਾ ਟ੍ਰੈਫਿਕ ਲੱਗ ਗਿਆ ਵਾ, ਆਹ ਜਿਹੜੇ ਗੱਡੀਆਂ ਆਈਆਂ ਨੇ ਇੱਧਰੋਂ ਮੈਟਰੋ ਲਾਈਨ 'ਚੋਂ, ਨਾ ਬੱਸ ਆਉਣ ਜੋਗੀ ਅਤੇ ਨਾ ਜਾਣ ਜੋਗੀ। ਆਹੋ ਟ੍ਰੈਫਿਕ ਦੇ ਵਿੱਚ ਅਸੀਂ ਜੈਰੀ ਭਾਈ ਦੇ ਗਾਣੇ ਇੰਜੋਏ ਕਰ ਰਹੇ ਹਾਂ। ਅੱਜ ਪਹਿਲੀ ਵਾਰੀ ਹੋਇਆ ਜੀ ਅੰਮ੍ਰਿਤਸਰ 'ਚ, ਕਿੰਨੀ ਦੇਰ ਆਪਾਂ ਟ੍ਰੈਫਿਕ 'ਚ ਫਸੇ ਹਾਂ, ਨਹੀਂ ਸਾਨੂੰ ਦੱਸਿਆ ਉਸ 'ਤੇ ਪਤਾ ਸੀ ਕਿੱਧਰ ਹੁੰਦਾ ਟ੍ਰੈਫਿਕ। ਪਰ ਅੱਜ ਕੋਈ ਚੱਕਰ ਹੈਗਾ ਵਾ ਯਾਰ, ਪੂਰੇ ਅੰਮ੍ਰਿਤਸਰ 'ਚ ਟ੍ਰੈਫਿਕ ਹੋਇਆ ਵਾ। ਸਹੀ ਗੱਲ। ਲਓ ਜੀ ਸਰਦਾਰ ਸਾਹਿਬ ਨੇ ਟ੍ਰੈਫਿਕ ਕਲੀਅਰ ਕਰਾਤਾ ਵਾ, ਸ਼ੁਕਰ ਆ। ਇੱਕ ਘੰਟਾ ਹੋ ਗਿਆ ਟ੍ਰੈਫਿਕ 'ਚ ਫਸੇ ਸੀ। ਕਿੱਧਰ ਗਾਣਾ ਚੱਲ ਰਿਹਾ ਵਾ? ਤੇਰਾ ਮੇਰਾ ਰਿਕਸ਼ਾ ਪੁਰਾਣਾ। ਅਤੇ ਪਹੁੰਚ ਚੁੱਕੇ ਜੀ ਰਣਜੀਤ ਐਵਨਿਊ ਟ੍ਰੈਫਿਕ ਦੇ ਵਿੱਚ, ਇੱਕ ਘੰਟਾ ਖੱਜਲ ਹੋ ਕੇ। ਅਤੇ ਹੁਣ ਪਹੁੰਚ ਚੁੱਕੇ ਜੀ ਰੋਇਲ ਇਨਫੀਲਡ, ਪਤਾ ਕਰਦੇ ਹਾਂ ਸਟੈਂਡਰਡ ਬਾਰੇ, ਬੁਲਟ ਸਟੈਂਡਰਡ ਕਲਾਸਿਕ ਦਾ ਵੀ ਪਲੈਨ ਆ, ਪਰ ਦੇਖਦੇ ਹਾਂ ਪਹਿਲਾਂ ਗੱਲਬਾਤ ਕਰਦੇ ਹਾਂ। ਅਤੇ ਧੱਕੇ ਨਾਲ ਸਾਹਿਲ ਭਾਈ ਆ ਗ੍ਰੀਨ ਟੀ ਪਿਆ ਰਹੇ ਨੇ ਮੈਨੂੰ ਵੀ, ਅਤੇ ਇਹਨਾਂ ਦੀ ਇੱਕ ਨਵੀਂ ਬਾਈਕ ਲਾਂਚ ਹੋਈ ਹੈ ਜੀ, ਹੰਟਰ ਬਾਟੇ ਕੈਫੇ ਰੇਸਰ। ਅਤੇ ਇੱਧਰ ਲੱਗਾ ਹੋਇਆ ਕਲਾਸਿਕ, ਕਲਾਸਿਕ ਦੇ ਵਿੱਚ ਯਾਰ ਮੈਟ ਕਲਰ ਇੰਨਾ ਕੁ ਸੋਹਣਾ ਲੱਗਦਾ ਹੈ ਨਾ, ਆਹ ਦੇਖਿਓ ਮੋਸਟ ਸੈਲਿੰਗ ਕਲਰ ਆ ਇਹ ਵਾਲਾ ਕਲਾਸਿਕ ਦੇ ਵਿੱਚ। ਅਤੇ ਹੁਣ ਆ 2022 ਮਾਡਲ ਸਟੈਂਡਰਡ ਦੀ ਆਵਾਜ਼ ਸੁਣਦੇ ਯਾਰ ਇੱਕ ਵਾਰੀ ਕਿੱਦਾਂ ਦੀ ਆਵਾਜ਼ ਆ। ਵੈਸੇ ਯਾਰ ਓਬਵੀਅਸਲੀ ਆਵਾਜ਼ ਤਾਂ ਬਹੁਤ ਜ਼ਿਆਦਾ ਘੱਟ ਹੋ ਚੁੱਕੀ ਆ। ਹੁਣ ਤੁਹਾਨੂੰ ਸੁਣਾਉਂਦੇ ਹਾਂ ਹੰਟਰ ਦਾ ਸਾਊਂਡ। ਇਹਦਾ ਸਾਊਂਡ ਵੀ ਗੁੱਡ ਆ ਹੈ ਨਾ। ਕਲਾਸਿਕ ਦੇ ਵਿੱਚ ਬਲੈਕ ਮੈਟ, ਆ ਕਲਰ ਵੀ ਬਹੁਤ ਸੋਹਣਾ ਯਾਰ। ਗੱਲ ਆਉਂਦੀ ਆ ਪ੍ਰਾਈਜ਼ ਦੀ, ਕਲਾਸਿਕ ਪੈਂਦਾ ਵਾ 2,50,000 ਦੇ ਲਾਗੇ ਬੰਨੇ ਔਨ ਰੋਡ, ਜਿਹੜਾ ਸਟੈਂਡਰਡ ਆ ਉਹ ਪੈਂਦਾ ਵਾ ਲਾ ਲਓ ਕਿ 1,90,000। ਯਾਰ ਦੇਖੋ ਬਾਈਕਾਂ ਤਾਂ ਸਾਰੀਆਂ ਸੋਹਣੀਆਂ ਨੇ, ਗੱਲ ਆਉਂਦੀ ਆ ਬਜਟ ਦੀ, ਮੇਨ ਗੱਲ ਹੈਗੀ ਬਜਟ। ਹੁਣ ਜਾਂ ਤਾਂ ਫਿਰ ਜੇ ਪੈਸੇ ਖਰਚਣੇ ਆ ਤਾਂ ਫਿਰ ਕਲਾਸਿਕ 'ਤੇ ਖਰਚਾਂਗੇ, ਅਤੇ ਜਾਂ ਫਿਰ ਜੇ ਸਟੈਂਡਰਡ ਲੈਣਾ ਵਾ ਤਾਂ ਫਿਰ ਉਹੀ ਜਿਹੜਾ 2012 ਮਾਡਲ 13 ਮਾਡਲ ਜਿਹੜੀ ਉਹ ਛੋਟੀ ਟੈਂਕੀ ਹੁੰਦੀ ਆ, ਫਿਰ ਉਹੀ ਸੈਕਿੰਡ ਹੈਂਡ ਹੀ ਬਾਈ ਕਰਦੇ ਹਾਂ। ਕਿਉਂਕਿ ਯਾਰ ਜਿਹੜਾ ਨਵਾਂ ਸਟੈਂਡਰਡ ਆ ਨਾ ਉਹ ਜ਼ਿਆਦਾ ਖਾਸ ਪਸੰਦ ਨਹੀਂ ਆ, ਜਿਹੜਾ ਪੁਰਾਣਾ ਵਾਲਾ ਮਾਡਲ ਆ ਸ਼ਾਇਦ 12, 13, 14 ਤੱਕ ਕਿੱਥੋਂ ਤੱਕ ਹੁੰਦਾ ਮੈਨੂੰ ਨਹੀਂ ਪਤਾ, ਉਹ ਟੈਂਕੀ ਵਾਲਾ ਜ਼ਿਆਦਾ ਵਧੀਆ ਵਾ। ਜਾਂ ਤਾਂ ਪੈਸੇ ਖਰਚਾਂਗੇ ਕਲਾਸਿਕ 'ਤੇ, ਅਤੇ ਜਾਂ ਫਿਰ ਜਿੰਨੇ KTM ਦੇ ਆਏ ਸੀ ਉਨੇ ਹੀ ਫਿਰ ਸੈਕਿੰਡ ਹੈਂਡ। ਕੀ ਖਿਆਲ ਆ ਭਾਜੀ? ਬੈਟਰ ਆਪਸ਼ਨ ਬੈਟਰ ਆਪਸ਼ਨ ਆ ਕਿਹੜੀ? ਸੈਕਿੰਡ ਹੈਂਡ ਵਾਲੀ। ਕਿਉਂਕਿ ਯਾਰ ਦੇਖੋ ਬਾਈਕ ਚੱਲਣੀ ਜ਼ਿਆਦਾ ਹੈ ਨਹੀਂ, ਉਹੀ ਆਪਾਂ 2 ਘੰਟੇ ਹੋ ਗਏ ਆਏ ਨੂੰ, ਉਹੀ ਮੈਂ ਸੋਚ ਰਿਹਾ ਸੀ ਕਿ ਬਾਈਕ ਜ਼ਿਆਦਾ ਚੱਲਣੀ ਹੈ ਨਹੀਂ ਆ, ਪੈਸੇ ਫਸਾ ਕੇ ਬਹਿ ਜਾਈਏ। ਉਲਟਾ ਤੋਂ ਜ਼ਿਆਦਾ ਹੈ,
ਉਹ ਫਿਲਮ ਦੀ ਨਹੀਂ ਕਹਿੰਦਾ ਪਾਜੀ ਬੁਲਟਾ ਹੈਗੀਆਂ ਨੇ ਕਹਿੰਦਾ ਕੜੀਆਂ ਤੇ ਆ ਦੋ ਦੋ ਬੁਲਟਾ ਹੈਗੀਆਂ ਬੁਲਟਾ ਪਾਜੀ ਦੋ ਦੋ ਖੜੀ ਆ ਕੋਈ ਵੀ ਲੈ ਲਓ ਦੂਜੀਆਂ ਬੁਲਟਾ ਸਨੋ ਸਰਦਾਰ ਵਾਲੀ ਤੇ ਹੁਣ ਯਾਰ ਕਨਫਿਊਜ਼ ਕਰਤਾ ਪਹਿਲਾਂ ਘਰ ਜਾ ਕੇ ਗੱਲਬਾਤ ਕਰਨੀ ਪੈਣੀ ਕਿ ਨਵਾਂ ਬੁਲਟ ਬਾਈ ਕਰੀਏ ਕਲਾਸਿਕ ਜੇ ਨਵਾਂ ਕਰਾਂਗੇ ਤੇ ਫਿਰ ਕਲਾਸਿਕ ਕਰਾਂਗੇ ਤੇ ਜੇ ਸੈਕਿੰਡ ਹੈਂਡ ਬਾਈ ਕਰਾਂਗੇ ਤੇ ਫਿਰ ਆਹੀ 12-13-14 ਮਾਡਲ ਦੇ ਵਿੱਚ ਜਿਹੜਾ ਛੋਟੀ ਟੈਂਕੀ ਵਾਲਾ ਕਿਉਂਕਿ ਇਹ ਤੁਹਾਨੂੰ 188 ਦਾ ਪੈਣਾ ਠੀਕ ਹੈ ਤੇ ਮੈਨੂੰ ਲਵਰਥ ਨਹੀਂ ਲੱਗਦਾ ਪਿਆ ਇੰਨਾ ਇੰਨੇ ਪੈਸੇ ਇੱਥੇ ਲਾਉਣਾ ਕਿਉਂਕਿ ਗੱਡੀ ਤੇ ਜ਼ਿਆਦਾ ਘੁੰਮਣਾ ਹੁੰਦਾ ਹੈ ਆਪਾਂ ਕਿਹੜਾ ਨਾਲੇ ਤੁਹਾਨੂੰ ਮੇਰੇ ਕੋਲ ਬੁਲਟ ਤਾਂ ਕੋਈ ਬੁਲਟ ਇੱਕੋ ਗੱਲ ਆ ਕੋਈ ਚੱਕਰ ਨਹੀਂ ਹੈਗਾ ਨਹੀਂ ਉਹ ਤਾਂ ਕੋਈ ਚੱਕਰ ਨਹੀਂ ਪਰ ਯਾਰ ਕਿਸੇ ਵੇਲੇ ਬੰਦਾ ਕਿਤੇ ਗਿਆ ਆਇਆ ਹੁੰਦਾ ਵਾ ਕਿਤੇ ਜ਼ਰੂਰੀ ਚਾਹੀਦਾ ਹੁੰਦਾ ਵਾ ਫਿਰ ਉਹ ਬੈਟਰ ਹੈਗਾ ਮੈਨੂੰ ਲੱਗਦਾ ਉਹਦੀ ਵੈਲਿਊ ਵੀ ਨਹੀਂ ਘਟਣੀ ਤੁਸੀਂ 2 ਸਾਲ ਬਾਅਦ ਵੀ ਵੇਚੋਗੇ ਤਾਂ ਉਹਨੇ ਦਾ ਵਿਕਣਾ ਜਿੰਨੇ ਕੇਟੀਐਮ ਦੇ ਪੈਸੇ ਆ ਉਹਨੇ ਵਿੱਚੋਂ ਸੈਕਿੰਡ ਹੈਂਡ ਬੁਲਟ ਲੈ ਲਿਆ ਤਾਂ ਤੁਹਾਡਾ ਕਹਿਣਾ ਹੈ ਯਾਰ ਹੋਰ ਪੈਣਾ ਤੁਹਾਡਾ ਹੋਰ ਨਹੀਂ ਕੁਝ ਕੀ ਬਾਕੀ ਯਾਰ ਤੁਸੀਂ ਕਮੈਂਟ ਕਰਕੇ ਦੱਸੋ ਕਲਾਸਿਕ ਜਾਂ ਫਿਰ ਸਟੈਂਡਰਡ ਮੈਨੂੰ ਪਤਾ ਸਟੈਂਡਰਡ ਦੇ ਸਾਰੇ ਕਮੈਂਟ ਹੋਣੇ ਆ ਬਟ ਨਵਾਂ ਸਟੈਂਡਰਡ ਲੈਣਾ ਚਾਹੀਦਾ ਵਾ ਜਿਹੜੇ ਚਲਾਉਣ ਦੇ ਜਿੰਨਾ ਕੋਈ ਹੈਗਾ ਸਟੈਂਡਰਡ ਦੱਸੋ ਯਾਰ 21-22 ਮਾਡਲ ਮੈਂ ਸੱਚੀ ਦੱਸਾਂ ਨਾ ਮੈਨੂੰ ਕਲਾਸਿਕ ਬਹੁਤ ਜ਼ਿਆਦਾ ਪਸੰਦ ਆਇਆ ਮੈਨੂੰ ਬਹੁਤ ਸੋਹਣਾ ਲੱਗਾ ਮੈਂ ਤੁਹਾਨੂੰ ਕਹਿ ਨਹੀਂ ਉਸ ਤੋਂ ਬਾਅਦ ਕਿ ਭਾਈ ਕਲਾਸਿਕ ਬਲੈਕ ਬਲੈਕ ਵਾਲਾ ਮੈਟ ਦੇ ਵਿੱਚ ਯਾਰ ਇੰਨਾ ਸੋਹਣਾ ਲੱਗਣਾ ਯਾਰ ਮੇਰਾ ਦਿਲ ਆ ਗਿਆ ਉਹ ਤੇ ਬਹੁਤ ਐਨਰਜੀ ਉਹ ਬਜਟ ਦੇ ਹਿਸਾਬ ਪਰ ਜਿਹੜਾ ਸਟੈਂਡਰਡ ਆ ਉਹਦੀ ਅਲੱਗ ਵਾਈਬ ਆ ਯਾਰ ਪਰ ਜੇ ਆਪਾਂ ਕਲਾਸਿਕ ਲੈਣੇ ਫਿਰ 2.5 ਲੱਖ ਬਜਟ ਹੋ ਜਾਣਾ ਯਾਰ ਪਰ ਮੈਨੂੰ ਲੱਗਦਾ ਨਾ ਕਿ 2.5 ਲੱਖ 2-wheeler ਦੇ ਵਿੱਚ ਇਨਵੈਸਟ ਕਰਨਾ ਫਾਈਨਲ ਸਲਾਹ ਦਾ ਅੰਦਰ ਨਵਾਂ ਜੇ ਨਵਾਂ ਲੈਣਾ ਵਾ ਤੇ ਫਿਰ ਚੁੱਪ ਕਰੇ ਕਲਾਸਿਕ ਲਿਓ ਆ ਨਵਾਂ ਲੈਣਾ ਵਰਥ ਨਹੀਂ ਹੈਗਾ ਸਟੈਂਡਰਡ ਆਹ ਸਟੈਂਡਰਡ ਲੈਣਾ ਵਾ ਤੇ ਸੈਕਿੰਡ ਹੈਂਡ ਲਓ ਜੇ ਨਵਾਂ ਲੈਣਾ ਤੇ ਉਹ ਕਲਾਸਿਕ ਦੀ ਵਾਈਬ ਬਹੁਤ ਵਧੀਆ ਕਲਾਸਿਕ ਬਟ ਯਾਰ 2.5 ਲੱਖ 2.5 ਲੱਖ 2.5 ਲੱਖ ਰੁਪਏ ਓਏ ਮਾਂ ਹੀ ਆਵੇ ਪਾਗਲ ਹੋ ਗਿਆ ਤੂੰ ਥੈਂਕ ਯੂ ਭਾਜੀ ਆ ਫੜੋ ਤੇ ਹੁਣ ਅਸੀਂ ਆਏ ਜੀ ਫਰੂਟ ਚਾਟ ਖਾਣ ਵਾਸਤੇ ਰਾਣੀ ਕੇ ਬਾਗ ਉਹ ਸਾਹਮਣੇ ਕਚਹਿਰੀ ਚੌਂਕ ਆ ਇੱਧਰ ਫਰੂਟ ਚਾਟ ਸਨੈਪਚੈਟ ਤਾਂ ਪਾ ਲਈਏ ਇਹ ਜ਼ਰੂਰੀ ਆ ਭਾਜੀ 2 ਪਲੇਟਾਂ ਹੋਰ ਇੱਕ ਵਾਰੀ ਹੋਰ ਮਜ਼ਾ ਆ ਗਿਆ ਯਾਰ ਥੈਂਕ ਯੂ ਜੀ ਚਮਚ ਦੇ ਦੂਜੇ ਲੈ ਨਾ ਚਮਚ ਵੀ ਲਿਆ ਦਿਓ ਜੀ ਇੱਕ ਵਾਰੀ ਹੋਰ ਆ ਪਲੇਟਾਂ ਲੈ ਰੁਕੋ ਹਾਂਜੀ ਯਾਰ ਫਰੂਟ ਚਾਟ ਇੰਨੀ ਕੁ ਜ਼ਿਆਦਾ ਸਵਾਦ ਲੱਗੀ ਨਾ ਇੱਥੇ ਜਿਹੜਾ ਸਪੈਸ਼ਲ ਆ ਨਾ ਉਹ ਆ ਪਾਈਨਐਪਲ ਆ ਹਾਂ ਦੇਖ ਘੁੰਮਦੇ ਫਿਰਦੇ ਅਸੀਂ ਆ ਗਏ ਜੀ ਯੂਨੀਵਰਸਿਟੀ ਅਤੇ ਇੱਧਰ ਅਸੀਂ ਆਏ ਜੀ ਹੋਕੀ ਗਰਾਊਂਡ ਅਤੇ ਇੱਧਰ ਛੋਟੇ ਛੋਟੇ ਬੱਚੇ ਪ੍ਰੈਕਟਿਸ ਕਰ ਰਹੇ ਹੋਕੀ ਦੀ ਉੱਧਰ ਦੇਖੋ ਗੋਲ ਅਤੇ ਇੱਧਰ ਲੱਗ ਰਹੀ ਹੈ ਦੌੜ ਹੋਕੀ ਦੀ ਪ੍ਰੈਕਟਿਸ ਹੋ ਰਹੀ ਹੈ ਹੋ ਜਾਏ ਭਾਅ ਜੀ ਫਿਰ ਇਹ ਆਪਾਂ ਦੂਜੇ ਮੈਚ ਕਰਾਂਗੇ ਲੱਗਦਾ ਇਹ ਗਰਾਊਂਡ ਕਿੰਨੀ ਸੋਹਣੀ ਹੈ ਆ ਗੱਲ ਭਈ ਹੈ ਇੱਥੇ ਸਨੈਪ ਆ ਗਈ ਭਈ ਲਿਖ ਵੀ ਉੱਤੇ ਚੱਕਦੇ ਇੰਡੀਆ ਚੱਕਦੇ ਚੱਕ ਚੱਲਦੇ ਲਿਖ ਲਗਾਏ ਚੱਲਦੇ ਇੰਡੀਆ ਚੱਕਦੇ ਇੰਡੀਆ ਯਾਰ ਕਮੈਂਟ ਕਰਕੇ ਦੱਸੋ ਕਿ ਕਿਸੇ ਨੇ ਹੋਕੀ ਖੇਡੀ ਯਾਰ ਬਚਪਨ 'ਚ ਥੋੜ੍ਹੀ ਬਹੁਤ ਖੇਡੀ ਹੈ ਪਰ ਜ਼ਿਆਦਾ ਯਾਦ ਨਹੀਂ ਹੈਗੀ ਪਰ ਬੋਲ ਸਾਹਮਣੀ ਆਉਂਦੀ ਹੈ ਐਂ ਕਰਕੇ ਇੱਦਾਂ ਹੁੰਦਾ ਪਰ ਥੋੜੀ ਬਹੁਤ ਜ਼ਿਆਦਾ ਨਹੀਂ ਥੋੜੀ ਬਹੁਤ ਹੁਣ ਤਾਂ ਭੁੱਲ ਗਈ ਯਾਰ 5-7 ਸਾਲ ਹੋ ਗਏ ਆ ਬਾਕੀ ਵਧੀਆ ਯਾਰ ਇੱਧਰ ਆ ਛੋਟੇ ਛੋਟੇ ਬੱਚੇ ਲੱਗੇ ਆ ਸਰਦਾਰ ਸਾਹਿਬ ਆ ਗਏ ਨੇ ਹੋਕੀ ਖੇਡ ਕੇ ਕਿੰਨੇ ਗੋਲ ਮਾਰੇ ਅੱਜ ਫਿਰ ਅੱਛਾ ਮੈਂ ਨਹੀਂ ਲੱਗਾ ਅੱਜ ਪ੍ਰੈਕਟਿਸ ਸੀ ਅੱਜ ਇਸ ਜਗ੍ਹਾ 'ਤੇ ਅੱਜ ਤੋਂ 2-2.5 ਸਾਲ ਪਹਿਲਾਂ ਸ਼ੂਟ ਕੀਤਾ ਸੀ ਆਪਾਂ ਬੜੇ ਦਿਨਾਂ ਬਾਅਦ ਆਏ ਹਾਂ ਅਤੇ ਪੁਰਾਣੇ ਦਿਨ ਯਾਦ ਆ ਗਏ ਜਦੋਂ ਸਿਰਫ ਫੋਟੋ ਸ਼ੂਟ ਕਰਦੇ ਹੁੰਦੇ ਉਦੋਂ ਵਲੋਗ ਨਹੀਂ ਕਰਦੇ ਹੁੰਦੇ ਅਸੀਂ ਸੋ ਜੇ ਫੋਟੋ ਲੱਭੀ ਤਾਂ ਤੁਹਾਨੂੰ ਸਾਹਮਣੇ ਸ਼ੋਅ ਹੋ ਜੂਗੀ ਇਹ ਗਰਾਊਂਡ ਖੁੱਲ੍ਹਦੀ ਹੈ ਜੀ 4 ਵਜੇ ਤੋਂ ਲੈ ਕੇ 7 ਵਜੇ ਤੱਕ ਸ਼ਾਮ ਦੇ ਯੂਨੀਵਰਸਿਟੀ ਆਏ ਸੀ ਥੋੜ੍ਹਾ ਜਿਹਾ ਕੰਮ ਅਤੇ ਮੈਂ ਕਿਹਾ ਚਲੋ ਇੱਧਰ ਹੋਕੀ ਗਰਾਊਂਡ ਵੀ ਦੇਖਦੇ ਚੱਲਦੇ ਹਾਂ ਅਤੇ ਕਾਫੀ ਵਧੀਆ ਯਾਰ ਇੱਥੇ ਆ ਸਾਰਿਆਂ ਦੇਖੋ ਸ਼ਾਮ ਨੂੰ ਚਾਰੇ ਬੰਨੇ ਹਰਿਆਲੀ ਮੌਸਮ ਵਧੀਆ ਤਾਂ ਕਰਕੇ ਘੁੰਮੇ ਜਾ ਰਿਹਾ ਜੇ ਕਿਤੇ ਧੁੱਪ ਹੁੰਦੀ ਨਾ ਫਿਰ ਤਾਂ ਛੱਡ ਹੀ ਦੋ ਗੱਲਾਂ ਯਾਰ ਚਲੋ ਗੱਡੀ ਬੜਾ ਮੁਸ਼ਕਿਲ ਹੁਣ ਚਲੋ ਨਹੀਂ ਹੁਣ ਵੀ ਲੱਗੇ ਲੱਗ ਪਈ ਕਿਉਂਕਿ ਯਾਰ ਧੁੱਪ ਚੜ੍ਹ ਗਈ ਹੋਈ ਆ ਪਰ ਆ ਯਾਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਵਾਈਬ ਹੀ ਅਲੱਗ ਜੇ
ਹੁਣੇ ਆਪਾਂ ਕਾਫੀ ਸ਼ੋਪੀ ਪੀਤੀ ਆ ਮਜ਼ਾ ਆਇਆ ਨਾ ਇੱਥੇ ਵਧੀਆ ਹੈ ਨਾ ਨਾਲੇ ਕੰਮ ਵੀ ਹੋ ਗਿਆ ਜਿਹੜੀ ਆ ਸਾਹਮਣੇ ਲੋਕੇਸ਼ਨ ਆ ਨਾ ਜਿਨ੍ਹਾਂ ਨੇ ਤਾਂ ਪੁਰਾਣੇ ਟਾਈਮ ਤੋਂ ਫੋਲੋ ਕੀਤਾ ਹੋਇਆ ਵਾ ਉਹਨਾਂ ਨੂੰ ਪਤਾ ਹੋ ਗਿਆ ਇੱਥੇ ਇੱਕ ਸਟੰਟ ਵਾਲੀ ਵੀਡੀਓ ਬਣਾਈ ਸੀ ਸਾਈਕਲ ਤੋਂ ਵਿਲੀ ਵਾਲੀ ਆਹ ਸਾਹਮਣੇ ਸ਼ੂਟ ਕੀਤਾ ਸੀ ਸਾਰਾ ਆਪਾਂ ਇੱਧਰਲੀ ਸਾਈਡ ਢਾਈ ਸਾਲ ਯਾਰ ਕਿੱਦਾਂ ਲੰਘ ਗਏ ਪਤਾ ਨਹੀਂ ਲੱਗਾ ਟਾਈਮਸ ਫਲਾਈ ਠੀਕ ਗੱਲ ਯਾਰ ਟਾਈਮ ਬੜੀ ਛੇਤੀ ਬੀਤਦਾ ਜੇ ਆਪਾਂ ਕਹਿੰਦੇ ਨਾ ਕੋਈ ਗੱਲ ਨਹੀਂ ਯਾਰ ਇੱਕ ਸਾਲ ਪਿਆ ਵਾ ਛੇ ਮਹੀਨੇ ਪਏ ਕੋਈ ਗੱਲ ਨਹੀਂ ਪਰ ਇੱਦਾਂ ਨਿਕਲ ਜਾਂਦੇ ਜੇ ਇੱਥੇ ਹੈਗੇ ਨਾ ਉਹ ਪੁਰਾਣੇ ਦਿਨ ਯਾਦ ਆ ਗਏ ਜਦੋਂ ਕੈਮਰਾ ਲੈ ਕੇ ਬਸ ਫੋਟੋਆਂ ਹੀ ਫੋਟੋਆਂ ਹਰ ਬੰਦੇ ਲੱਗਦਾ ਕਿ ਅੱਜ ਹੀ ਆਏ ਆ ਇੱਕ ਵੀ ਫੋਟੋ ਨਹੀਂ ਖਿੱਚੀ ਸਿਰਫ ਸਨੈਪਚੈਟ ਕਾਫੀ ਦੀ ਜਾਂ ਇੱਧਰ ਹੋਕੀ ਗਰਾਊਂਡ ਦੀ ਜਾਂ ਵਲੋਗ ਕੋਈ ਫੋਟੋ ਨਹੀਂ ਪਹਿਲਾਂ ਤਾਂ ਸਿਰਫ ਫੋਟੋ ਚਾਹ ਹੁੰਦਾ ਸੀ ਫੋਟੋਆਂ ਖਿੱਚੀ ਜਾਓ ਖਿੱਚੀ ਜਾਓ ਘੱਟੋ ਘੱਟ ਜੇ ਜੇ ਫੋਟੋ ਸ਼ੂਟ ਨਿਕਲਦੇ ਹੋ ਨਹੀਂ ਨਾ ਤੇ 400-500 ਫੋਟੋ ਖਿੱਚ ਦੋ ਨਹੀਂ ਇੱਕ ਦਿਨ ਦੀ 400-500 ਜੇ ਆਪਾਂ ਚਾਰ ਜਾਣੇ ਆ ਤੇ ਉਹਦੇ ਵਿੱਚੋਂ 300 ਫੋਟੋ ਸਿਰਫ ਮੇਰੇ ਇਕੱਲੇ ਦੀ ਹੁੰਦੀ ਸੀ ਸੱਚੀ ਹਾਂਜੀ ਭਾਅ ਜੀ ਤੇ ਅੱਜ ਕੱਲ੍ਹ ਫੋਟੋ ਦਾ ਚਾਅ ਹੀ ਨਹੀਂ ਰਹਿ ਗਿਆ ਯਾਰ ਟਾਈਮ ਚੇਂਜ ਹੋ ਗਿਆ ਅੱਜ ਕੱਲ੍ਹ ਵੀਡੀਓ ਦਾ ਟ੍ਰੈਂਡ ਆ ਟਾਈਮ ਟਾਈਮ ਦੀ ਗੱਲ ਆ ਇੱਕ ਚੀਜ਼ ਨੋਟ ਕੀਤੀ ਹੈ ਨਹੀਂ ਇੱਥੇ ਇੱਥੇ ਦੇਖ ਲਓ ਆ ਸਾਰੇ ਬੁਲਟ ਹੀ ਲੱਗੇ ਜੇ ਆ ਸਾਰੇ ਬੁਲਟ ਹੀ ਇੱਥੇ ਉਹ ਦੇਖ ਲਓ ਉੱਧਰ ਵੀ ਬੁਲਟ ਉੱਧਰ ਵੀ ਬੁਲਟ ਆ ਆ ਬਾਈਕ ਕੋਲ ਵੀ ਬੁਲਟ ਆ ਹੈਲੋ ਕੀ ਹਾਲ ਆ ਵੀਰੇ ਵਧੀਆ ਤੁਸੀਂ ਸੁਣਾਓ ਹਾਂਜੀ ਇੱਧਰ ਵੀ ਬੁਲਟ ਉੱਧਰ ਵੀ ਬੁਲਟ ਜੀ ਆ ਹੋਰ ਵੀ ਮੋਟਰਸਾਈਕਲ ਨਹੀਂ ਗਾਇਆ ਫਿਰ ਆਪਾਂ ਨੂੰ ਨਾ ਆਹ ਟੈਂਕੀ ਵਾਲਾ ਪਸੰਦ ਆ ਰਿਹਾ ਸਾਰੇ ਬੁਲਟੀ ਬੁਲਟੀ ਇਹ ਲੋ ਆਹ ਦੇਖ ਲਓ ਬੁਲਟ ਦੇਖਣਗੇ ਹੀ ਇੱਥੇ ਵੀ ਸਾਨੂੰ ਬੁਲਟੀ ਮਿਲੇ ਜੇ ਸਾਰੇ ਹੀ ਬੁਲਟ ਆ ਸਿਰਫ ਇੱਕ ਸਪਲੈਂਡਰ ਲੱਗਾ ਸੀ ਤੇ ਘੱਟੋ ਘੱਟ ਨਹੀਂ ਜਿੱਥੇ 30-40 ਬੁਲਟੀ ਹੋਣੇ ਆ ਯਾਰ ਪਹਿਲਾਂ ਕਹਿੰਦੀ ਯੂਨੀਵਰਸਿਟੀ ਬੁਲਟ ਬੈਨ ਹੋ ਗਿਆ ਕਿਸੇ ਨੇ ਪਟਾਕੇ ਮਾਰੇ ਸੀ ਪਰ ਫਿਰ ਸ਼ਾਇਦ ਅਨਬੈਨ ਨਹੀਂ ਪਈ ਹੈਗਾ ਸੀ ਹਾਂ ਹੁਣ ਸ਼ਾਇਦ ਅਨਬੈਨ ਹੋ ਗਿਆ ਹੋਊਗਾ ਹੁਣ ਜੀ ਵਾਪਸ ਘਰ ਨੂੰ ਜਾ ਰਹੇ ਹਾਂ ਅਤੇ ਘਰਦਿਆਂ ਨਾਲ ਸਲਾਹ ਕਰਦੇ ਹਾਂ ਕਿ ਕੀ ਕੀਤਾ ਜਾਵੇ 2.5 ਲੱਖ ਜਾਂ ਫਿਰ ਜਿਹੜੀ ਕੇ ਟੀ ਐੱਮ ਦੀ ਅਮਾਊਂਟ ਆਈ ਸੀ ਓਨੀ ਅਮਾਊਂਟ ਦੇ ਵਿੱਚ ਆਪਾਂ ਕੋਈ ਸੈਕਿੰਡ ਹੈਂਡ ਬੁਲਟ ਬਾਈਕ ਕਰ ਲਈ ਨਾਲੇ ਉਹ ਮਨ ਪਸੰਦ ਦਾ ਮਿਲ ਜੂਗਾ ਜਾਂ ਤਾਂ ਕਲਾਸਿਕ ਨਵਾਂ ਅਤੇ ਜਾਂ ਫਿਰ 2013 ਜਾਂ 2014 ਮਾਡਲ ਬੁਲਟ ਜਿਹੜੀ ਛੋਟੇ ਟੈਂਕੀ ਵਾਲਾ ਬਾਕੀ ਕਰਨ ਦੀ ਤਾਂ ਮਰਜ਼ੀ ਆ ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਕੀ ਕੀਤਾ ਜਾਵੇ ਤੇ ਚਲੋ ਇਸ ਵਲੌਗ ਨੂੰ ਆਪਾਂ ਇੰਸਟਾਗ੍ਰਾਮ ਕਰਦੇ ਹਾਂ ਹੋਪ ਕਰਦੇ ਹਾਂ ਕਿ ਤੁਹਾਨੂੰ ਵਲੌਗ ਵਧੀਆ ਲੱਗਾ ਹੋ ਜੇ ਵਧੀਆ ਲੱਗਾ ਤਾਂ ਲਾਈਕ ਕਮੈਂਟ ਐਂਡ ਸ਼ੇਅਰ ਕਰਨਾ ਨਾ ਭੁੱਲਿਓ ਮੈਂ ਕਹਿ ਲੱਗਾ ਸੀ ਲਾਈਕ ਕਮੈਂਟ ਸ਼ੇਅਰ ਕਰਨਾ ਜ਼ਰੂਰ ਭੁੱਲਿਓ ਬਿਲਕੁਲ ਨਹੀਂ ਭੁੱਲਣਾ ਤੁਸੀਂ ਲਾਈਕ ਕਮੈਂਟ ਸ਼ੇਅਰ ਕਰਨਾ ਠੀਕ ਹੈ ਜੀ ਅਤੇ ਮਿਲਦੇ ਤੁਹਾਨੂੰ ਅਗਲੇ ਵਲੌਗ 'ਚ ਟਿਲ ਦੈਨ ਬਾਏ ਬਾਏ ਟੇਕ ਕੇਅਰ ਰੱਬ ਰੱਖ ਠੀਕ ਹੈ ਜੀ ਗੋਲਡਨ ਗੇਟ 'ਤੇ ਯਾਰ ਹੁਣ ਉਹਨੂੰ ਰੋਕ ਲਿਆ ਗਿਆ ਚੈਕਿੰਗ ਵਾਸਤੇ ਡਾਕੂਮੈਂਟਸ ਆਪਣੇ ਪੂਰੇ ਹੁੰਦੇ ਆ ਜੀ ਕੋਈ ਚੱਕਰ ਨਹੀਂ ਆ ਯਾਰ ਉਹਨਾਂ ਡਿਊਟੀ ਆ ਅਤੇ ਸਾਡੀ ਡਿਊਟੀ ਆ ਡਾਕੂਮੈਂਟਸ ਪੂਰੇ ਰੱਖਣਾ ਅਤੇ ਸਾਰੇ ਟ੍ਰੈਫਿਕ ਰੂਲਸ ਨੂੰ ਫੋਲੋ ਕਰਨਾ ਜਿਹੜਾ ਕਿ ਅਸੀਂ ਕਦੀ ਕਦੀ ਭੁੱਲ ਜਾਂਦੇ ਹਾਂ ਅੱਜ ਤੱਕ ਮੈਨੂੰ ਗੋਲਡਨ ਗੇਟ 'ਤੇ ਨਹੀਂ ਖਿਲਾ ਰਿਹਾ ਯਾਰ ਅਚਾਨਕ ਨਾ ਮੈਨੂੰ ਘਰੋਂ ਫੋਨ ਆ ਗਿਆ ਅਤੇ ਮੈਂ ਇੱਕੋ ਦਮ ਗੱਡੀ ਥੋੜ੍ਹੀ ਤੇਜ਼ ਚਲਾ ਰਿਹਾ ਸੀ ਅਤੇ ਪੁਲਿਸ ਅਫਸਰ ਨੇ ਨਾਲ ਹੀ ਖਿਲਾਰ ਲਿਆ ਕਿ ਪੁੱਤ ਗੱਡੀ ਨਹੀਂ ਤੇਜ਼ ਨਹੀਂ ਚਲਾਉਣੀ ਕੋਈ ਗੱਲ ਨਹੀਂ ਘਰੋਂ ਫੋਨ ਆ ਗਿਆ 5 ਮਿੰਟ ਲੇਟ ਹੋ ਜਾਏਗਾ ਗਾਲਾਂ ਪੈ ਜਾਣਗੀਆਂ ਪਰ ਗੱਡੀ ਤੇਜ਼ ਨਹੀਂ ਚਲਾਉਣੀ ਮੈਂ ਠੀਕ ਹਾਂ ਅੰਕਲ ਜੀ ਕਈ ਵਾਰੀ ਚੱਲ ਜਾਂਦੀ ਗੱਡੀ ਤੇਜ਼ ਪਰ ਹਮੇਸ਼ਾ ਇਹੀ ਧਿਆਨ ਰੱਖੋ ਕਿ ਆਰਾਮ ਨਾਲ ਚਲਾਓ ਕੋਈ ਗੱਲ ਨਹੀਂ 5 ਮਿੰਟ ਲੇਟ ਸਹੀ